Hello guys, welcome back to my channel. Today I'm gonna talk about DJI. ਮੇਰੇ ਕੋਲ ਬਾਈ DJI ਦਾ ਗਿੰਬਲ ਹੈਗਾ ਆਲਰੇਡੀ ਤੇ ਆਪਾਂ ਨੂੰ ਕਮੀ ਪੈ ਰਹੀ ਸੀ ਮਾਈਕ ਦੀ ਤੇ ਅੱਜ ਆਪਾਂ ਨੇ ਉਹ ਵੀ ਕਮੀ ਪੂਰੀ ਕਰਤੀ ਆ। ਚੈੱਕ ਇਟ ਆਊਟ। ਅੱਜ ਆਪਾਂ ਨੇ ਅਨਬਾਕਸਿੰਗ ਕਰਨੀ ਆ ਮਾਈਕ DJI ਮਾਈਕ ਮਿਨੀ। ਇਹਦੇ ਵਿੱਚ ਇੱਕ ਰਿਸੀਵਰ ਤੇ ਦੋ ਮਾਈਕਸ ਨੇ। ਹੁਣੀ ਤਾਜ਼ਾ ਆਪਾਂ ਬੈਸਟ ਬਾਏ ਤੋਂ ਲੈ ਕੇ ਆਏ ਆ, ਬਸ ਤੁਹਾਡੇ ਸਾਹਮਣੇ ਲੈ ਕੇ ਆਏ ਆ। ਇਹਦੀ ਕਾਸਟ ਤੁਹਾਨੂੰ ਮੈਂ ਦੱਸ ਦਿੰਦਾ ਤੇ 109 ਦੇ ਲੱਗੇ ਹੋਏ ਸੀਗੇ, ਬਟ ਆਪਾਂ ਨੂੰ ਟੈਕਸ ਪਾ ਕੇ 124 ਸਮਥਿੰਗ ਦੇ ਪੈ ਗਏ ਨੇ। ਸੋ ਇਟਸ ਅ ਬੈਸਟ ਚੋਇਸ ਆਈ ਥਿੰਕ। ਤੇ ਇਹਦੇ ਨਾਲ ਜਿਵੇਂ ਆਵਾਜ਼ ਦੇ ਵਿੱਚ ਕਲੈਰਿਟੀ ਬਹੁਤ ਜ਼ਿਆਦਾ ਆ ਜਾਂਦੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ DJI ਇਜ਼ ਦ ਬੈਸਟ ਇਨ ਦ ਮਾਰਕੀਟ ਰਾਈਟ ਨਾਓ। ਤੇ ਚਲੋ ਅੱਜ ਆਪਾਂ ਇਹਦੀ ਅਨਬਾਕਸਿੰਗ ਕਰਦੇ ਹਾਂ। ਇਹਨਾਂ ਨੇ ਪਲਾਸਟਿਕ ਹੀ ਬਹੁਤ ਤਕੜਾ ਚੜਾਇਆ ਹੋਇਆ। ਲਓ ਜੀ, ਓਕੇ ਆਪਾਂ ਹਾਲੇ ਵੀ ਪਾਰਕਿੰਗ 'ਚ ਹੀ ਖੜੇ ਆ। ਸੋ ਆਲੇ ਦੁਆਲੇ ਬੰਦੇ ਨਿਕਲੀ ਜਾ ਰਹੇ ਨੇ, ਮੈਨੂੰ ਲੱਗਾ ਕਿਤੇ ਕੋਈ ਮੇਰੇ ਵੱਲ ਨੂੰ ਆ ਰਿਹਾ। ਲਓ ਵੀ ਦੇਖੋ, ਬਹੁਤ ਤਕੜੀ ਪੈਕਿੰਗ ਕੀਤੀ ਹੋਈ ਆ। ਓਕੇ, ਸੋ ਇਹਦੇ ਵਿੱਚ ਆਈ ਥਿੰਕ ਬੈਗ ਹੋਣਾ ਨਾ ਪਹਿਲਾਂ, ਤੇ ਇੱਕ ਮੈਨੂਅਲ ਆ, ਉਹ ਤਾਂ ਆਲਰੇਡੀ ਹੁੰਦਾ ਹੀ ਆ ਸਾਰਿਆਂ 'ਚ। ਸੋ ਇੱਦਾਂ ਦੇ ਬੈਗ ਦੇ ਵਿੱਚ ਇਹ ਆਉਂਦੇ ਨੇ। ਓਕੇ, ਬੈਗ ਦੀ ਪੈਕਿੰਗ ਬਹੁਤ ਤਕੜੀ ਆ। ਥੋੜ੍ਹਾ ਜਿਹਾ ਮੈਨੂੰ ਦੂਜੇ ਹੱਥ ਦਾ ਵੀ ਇਸਤੇਮਾਲ ਕਰਨਾ ਪੈ ਰਿਹਾ। Okay, finally I got it. Oh my god, ਇੰਨੀ ਕੋਜ਼ੀ, ਇੰਨੇ ਨੂੰ ਲਪੇਟ ਕੇ ਪੈਕ ਕਰਕੇ ਦਿੱਤਾ ਵੀ, ਪਤਾ ਨਹੀਂ ਇਹਨਾਂ ਨੂੰ ਕੀ ਠੰਡ ਲੱਗਦੀ ਆ, ਬਟ ਰੀਅਲੀ ਨਾਈਸ ਪੈਕਿੰਗ ਬ్రో। ਬਹੁਤ ਵਧੀਆ ਕੁਆਲਿਟੀ ਦੀ ਚੀਜ਼ ਆ ਇਹ। ਓਕੇ, ਇਹ ਆਪਣਾ ਵਿੰਡ ਹਵਾ ਚੱਲਦੀ ਹੁੰਦੀ ਹੈ ਤਾਂ ਉਹਦੇ ਲਈ ਆ। Okay, here comes the final part. DJI. Let me see. Okay. ਆ ਜੋ ਨਿਕਲਿਆ ਉਹ ਬਾਹਰ, ਇਹ ਆ ਜਿਹੜੀ ਚੀਜ਼ ਹੈ ਨਾ, ਕੁਆਲਿਟੀ। ਪਹਿਲਾਂ ਮੈਂ ਉਹ $20 ਵਾਲੇ ਨਾ ਛੋਟੇ ਜਿਹੇ ਯੂਜ਼ ਕਰਦਾ ਹੁੰਦਾ ਸੀਗਾ, ਬਟ ਓਕੇ, ਪ੍ਰੈਸ ਟੂ ਅਨਲੌਕ। ਪ੍ਰੈਸ ਟੂ ਅਨਲੌਕ, ਪਹਿਲਾਂ ਇੱਕ ਸਟਿੱਕਰ ਜਿਹਾ ਲੱਗਿਆ ਹੋਇਆ। ਓਪਸ ਇਹਨਾਂ ਨੂੰ ਪ੍ਰੈਸ ਕਰਕੇ ਖੋਲ੍ਹਣਾ ਪੈਂਦਾ। ਓਕੇ, ਲਾਈਕ ਦੈਟ। ਲੁੱਕ ਐਟ ਦੈਟ ਲਗਜ਼ਰੀ। ਇਹ ਆ ਲਗਜ਼ਰੀ ਫੀਲਿੰਗ ਆ ਜਿਹੜੀ। ਨਾਈਸ ਆ ਬਈ, ਨਾਈਸ। ਸੋ ਉਹੀ ਇੱਕ ਇਹਨਾਂ ਨੇ C ਟਾਈਪ ਦਾ ਐਕਸਟੈਂਸ਼ਨ ਦਿੱਤੀ ਹੈ ਨਾਲ, ਦੋ ਮਾਈਕਸ ਤੇ ਇੱਕ ਰਿਸੀਵਰ। ਹੁਣ ਨੈਕਸਟ ਵੀਡੀਓ ਦੇ ਵਿੱਚ ਆਪਾਂ ਇਹਨਾਂ ਨੂੰ ਯੂਜ਼ ਕਰਨਾ, ਤਾਂ ਤੁਹਾਨੂੰ ਦੱਸਾਂਗੇ ਨੈਕਸਟ ਵੀਡੀਓ ਕਿ ਕਿੱਦਾਂ ਸਾਊਂਡ ਦਾ ਇਫੈਕਟ